ਹਾਂਜੀ, ਕੀ ਹਾਲ ਨੇ ਸਾਰਿਆਂ ਦੇ। ਨਵਾਂ ਅਸੀਂ ਪੋਲਟਰੀ ਫਾਰਮ ਪਾਉਣ ਲੱਗੇ ਆਂਗੇ। ਦੇਖ ਸਕਦੇ ਹੋ ਤੁਸੀਂ, ਫਰੰਟ ਵਾਲੀ ਦੀਵਾਰ ਹੋ ਰਹੀ ਹੈਗੀ। ਇਸ ਦੇ ਬਾਅਦ ਇਹਦੇ ਵਿੱਚ ਆਟੋਮੈਟਿਕ ਸਮਾਨ ਆ ਜਿਹੜਾ ਫਿੱਟ ਕਰਾਂਗੇ, ਫੀਡਰ, ਨਿੱਪਲ ਵਗੈਰਾ, ਤੇ ਏਸੀ ਪੋਲਟਰੀ ਫਾਰਮ ਬਣਾਉਣਾ ਹੈਗਾ। ਸਭ ਕੁਝ ਲਗਾਵਾਂਗੇ, ਫੁੱਲੀ ਆਟੋਮੈਟਿਕ ਬਣਾਵਾਂਗੇ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਣੇ। ਥੈਂਕ ਯੂ।